ਖਬਰਦਾਰ, ਜੇ ਸਗਨ ਵਾਲੇ ਪੈਸਿਆਂ ਦੇ ਹੱਥ ਵੀ ਲਾਇਆ ਉਹਨਾਂ ਚੋਂ ਪੰਜੀ ਨਹੀਂ ਘਟਣੀ ਚਾਹੀਦੀ। ਘਟਣੀ ਤਾਂ ਕੀ, ਤਾਂ ਸੋਚਣਾ ਵੀ ਨਹੀਂ ਉਹ ਪੈਸਿਆਂ ਬਾਰੇ, ਤਾਂ ਮੈਥੋਂ ਬੁਰਾ ਕੋਈ ਨਹੀਂ ਜੇ ਪੈਸਾ ਇੱਕ ਵੀ ਘਟ ਗਿਆ ਸਗਨ ਵਾਲਿਆਂ ਚੋਂ। ਚੱਲ ਮੈਂ ਵੀ ਫਟਾਫਟ ਹੁਣ ਨਿਕਲ ਜਾ ਇੱਥੋਂ ਘਰੋਂ, ਜੇ ਕਿਤੇ ਮੰਮੀ ਨੂੰ ਪਤਾ ਲੱਗ ਗਿਆ ਨਾ ਵੀ ਫੀਸ ਭਰਨ ਚੱਲੀ ਆ, ਐਵੇਂ ਕਲੇਸ ਕਰਨਗੇ ਮੇਰੇ ਨਾਲ। ਤੁਸੀਂ ਕਿਹਦੇ ਨਾਲ ਗਏ ਸੀ ਬਾਰੇ? ਮੈਂ ਦੱਸਿਆ ਤਾਂ ਸੀ ਵੀਰੇ ਨਾਲ। ਕਿਉਂ ਗੱਪ ਮਾਰੀ ਇਹਨੇ ਮੈਨੂੰ? ਹੈ ਜੱਸੇ, ਬਸ ਤੂੰ ਨਿਕਲ ਜਾ ਮੇਰੇ ਘਰੋਂ। ਵੀਰੇ ਇੱਥੇ ਮੈਂ ਆਪ ਨਹੀਂ ਆਈ। ਆਪ ਨਹੀਂ ਆਈ? ਗੱਲ ਦੱਸ ਸਾਫ਼ ਸਾਫ਼ ਕੀ ਆ। ਵੀਰੇ ਜੱਸੀ ਨੇ ਨਾ ਮੈਨੂੰ ਘਰੋਂ ਕੱਢਤਾ। ਪਾਪੀ ਤੁਸੀਂ ਅੰਦਰ ਆਓ, ਆਪਾਂ ਅੰਦਰ ਬਹਿ ਕੇ ਗੱਲ। ਨਹੀਂ ਅੰਦਰ ਆਉਣਾ, ਚਲੋ ਨਿਕਲੋ ਮੇਰੇ ਘਰੋਂ। ਇਹ ਮੁੰਡੇ ਨੇ ਥੋੜਾ ਕਿਹਾ ਸੀ ਵੀ ਤੂੰ ਮੋਟਰਸਾਈਕਲਾਂ ਤੇ ਲੋਕਾਂ ਦੇ ਮੁੰਡਿਆਂ ਨਾਲ ਘੁੰਮਾ। ਜੇ ਮੰਮੀ ਇੱਥੇ ਆ ਗਈ ਨਾ ਤਾਂ ਉਹਨੂੰ ਸਾਰੀਆਂ ਗੱਲਾਂ ਦਾ ਸੱਚ ਸੱਚ ਪਤਾ ਲੱਗ ਜਾਣਾ ਗਾ। ਮਨਪ੍ਰੀਤ ਦਾ ਫੋਨ ਆ ਰਿਹਾ ਯਾਰ। ਜੇ ਬੇਬੇ ਨੂੰ ਪਤਾ ਲੱਗ ਗਿਆ ਵੀ ਮਨਪ੍ਰੀਤ ਦਾ ਫੋਨ ਆਇਆ ਨਾ, ਬੇਬੇ ਉਹੀ ਗੁੱਸਾ ਕਰੂਗੀ। ਤਲਾਕ ਦੇ ਕਾਗਜ਼ ਵੀਰੇ ਜਿਹੜੇ ਜੱਸੀ ਨੇ ਭੇਜੇ ਆ। ਤਲਾਕ ਦੇ ਕਾਗਜ਼? ਨਹੀਂ ਮਾਮਾ ਜੀ, ਮੈਂ ਤੁਹਾਨੂੰ ਉਹਨਾਂ ਦੇ ਘਰੇ ਨਹੀਂ ਜਾਣ ਦੇ ਸਕਦੀ। ਜੇ ਵੀਰੇ ਫਿਰ ਤੁਹਾਡਾ ਇਹ ਫੈਸਲਾ ਨਾ ਵੀ ਤੁਸੀਂ ਦੋਨਾਂ ਨੇ ਉੱਥੇ ਜਾਣਾ ਹੀ ਜਾਣਾ, ਤਾਂ ਫਿਰ ਮੈਂ ਵੀ ਤੁਹਾਡੇ ਨਾਲ ਹੀ ਚੱਲੂੰਗੀ। ਮੈਂ ਸਭ ਜਾਣਦੀ ਹਾਂ ਵੀ ਮੈਨੂੰ ਤੁਸੀਂ ਕਾਲ ਕਿਉਂ ਕੀਤੀ ਆ। ਪਹਿਲਾਂ ਤਾਂ ਬੇਇੱਜ਼ਤੀ ਘੱਟ ਹੋਈ ਤੀ, ਜਿਹੜੀ ਦੁਬਾਰੇ ਕਰਾਉਣ ਆ ਗਏ, ਵਾਰੀ ਵਾਰੀ ਹੱਥ ਪੈ ਰਹੀ ਆ ਹੁਣ ਤਾਂ ਬੇਇੱਜ਼ਤੀ ਕਰਾਉਣ ਦੀ। ਐਡੀ ਗੱਲ ਹੈ ਨਹੀਂ ਸੀ, ਤੁਸੀਂ ਐਵੇਂ ਤਲਾਕ ਦੇ ਕਾਗਜ਼ ਘਰੇ ਭੇਜਤੀ। ਕਾਗਜ਼ ਅਸੀਂ ਆਪਦੀ ਮਰਜ਼ੀ ਨਾਲ ਭੇਜੇ ਤੇ, ਨਾਲੇ ਇੰਨੇ ਦਿਨ ਲੱਗਦੇ ਹੁੰਦੇ ਨੇ ਸਾਈਨ ਕਰਨ ਨੂੰ, ਉਰਾਂ ਫੜਾਓ ਕਾਗਜ਼। ਅੱਛਾ, ਕਰ ਗਏ ਆਪਣੀ ਸਕੀਮ ਕੰਮ? ਹੈ ਹਾਂ ਮਾਸੀ, ਆਪਣੀ ਸਕੀਮ ਕੰਮ ਕਰ ਗਈ। ਆਹ ਦੇਖ ਲੈ ਭਾਈ, ਤਲਾਕ ਦੇ ਕਾਗਜ਼ ਨੇ, ਮੈਨੂੰ ਤਾਂ ਪੜ੍ਹਨਾ ਲਿਖਣਾ ਨਹੀਂ ਆਉਂਦਾ, ਤੂੰ ਪੜ੍ਹ ਕੇ ਦੇਖ ਲੈ। ਬਾਕੀ ਵੀ ਇਹ ਕਹਿੰਦਾ ਮਨਪ੍ਰੀਤ ਦੇ ਸਾਈਨ ਵੀ ਕਰੇ ਹੋਏ ਨੇ। ਨਾਲੇ ਹੁਣ ਭਾਬੀ ਤੇਰੀ ਨਹੀਂ ਰਹੀ, ਕਿਉਂਕਿ ਸਾਈਨ ਪਹਿਲਾਂ ਉਹਨੇ ਕਰੇ ਸੀ। ਪਰ ਪੁੱਤ ਆਪਾਂ ਹੋਰ ਕਰ ਵੀ ਕੀ ਸਕਦੇ ਹਾਂ? ਦੂਜਾ ਵਿਆਹ, ਆਪਾਂ ਨੂੰ ਬਾਈ ਦਾ ਦੂਜਾ ਵਿਆਹ ਕਰ ਸਕਦੇ ਹਾਂ। ਕੀ ਹੋਇਆ ਮਾਸੀ? ਜੱਸੀ ਦਾ ਫੋਨ ਆਇਆ ਸੀ ਕਹਿੰਦਾ ਮਾਸੀ ਨੂੰ ਦਵਾਈ ਦਵਾ ਲਈ। ਅੰਦੇ ਪੁੱਤ, ਮੈਨੂੰ ਤਾਂ ਕੁਛ ਨਹੀਂ ਹੋਇਆ, ਮੈਂ ਤਾਂ ਜਾਣ ਕੇ ਕਰ ਦਿੱਤੀ। ਬਾਈ ਮੈਨੂੰ ਐਂ ਲੱਗਦਾ ਤੈਨੂੰ ਮਾਸੀ ਬਾਰੇ ਸੋਚ ਕੇ ਦੂਜਾ ਵਿਆਹ ਕਰਵਾ ਲੈਣਾ ਚਾਹੀਦਾ। ਮੈਂ ਦੂਜਾ ਵਿਆਹ ਕਰਵਾਉਣ ਲਈ ਤਿਆਰ ਹਾਂ। ਸੱਚੀ ਬਾਈ ਤੂੰ ਦੂਜੇ ਵਿਆਹ ਲਈ ਹਾਂ ਕਰਤੀ? ਲੈ ਮਾਸੀ, ਅੱਧਾ ਤਾਂ ਤੂੰ ਐਵੇਂ ਠੀਕ ਹੋ ਜਾਏਗੀ, ਬਾਈ ਨੇ ਵਿਆਹ ਲਈ ਹਾਂ ਕਰਤੀ। ਹੋਰ ਪੁੱਤ, ਅੱਧੀ ਤਾਂ ਮੈਂ ਟੈਨਸ਼ਨ ਦੀ ਮਾਰੀ ਬਿਮਾਰ ਹੋ ਰਹੀ ਸੀ। ਚੰਗਾ ਮਾਸੀ, ਮੈਂ ਵੀ ਚੱਲਦਾ ਫਿਰ, ਮੈਨੂੰ ਘਰੇ ਕੰਮ ਨੇ, ਨਾਲੇ ਹੁਣ ਤਾਂ ਬਾਈ ਵੀ ਆ ਗਿਆ। ਧਿਆਨ ਰੱਖੀ ਬਾਈ ਮਾਸੀ ਦਾ। ਚੰਗੇ ਤਾਂ ਅਸੀਂ ਚੱਲਦਾ ਮੈਂ ਬਾਈ। ਠੀਕ ਹੈ ਬਾਈ, ਠੀਕ ਹੈ। ਚੰਗਾ ਮਾਸੀ, ਠੀਕ ਹੈ। ਚਲੋ ਵਧੀਆ ਕੀਤਾ ਬਾਈ। ਹਾਂ ਹਾਂ, ਕੋਈ ਨਾ ਬਾਈ, ਠੀਕ ਹੈ ਬਾਈ। ਲੱਭਤਾ ਹੈ ਕਰ, ਤੂੰ ਆਰਾਮ ਕਰ ਲੈ, ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲਿਆਉਂਦੀ ਹਾਂਗੀ, ਨਾਲੇ ਤੂੰ ਤੜਕੇ ਵੀ ਨਹੀਂ ਕੁਛ ਖਾ ਕੇ ਗਿਆ, ਅਸੀਂ ਵਗ ਗਏ ਭੁੱਖਣ ਭਾਣਾ। ਉਹ ਨਾ ਨਾ ਬੇਬੇ, ਤੂੰ ਆਰਾਮ ਕਰ, ਤੈਨੂੰ ਆਰਾਮ ਦੀ ਲੋੜ ਆ, ਨਹੀਂ ਫਿਰ ਤੂੰ ਜ਼ਿਆਦਾ ਬਿਮਾਰ ਹੋ ਜਾਣਾ। ਆਹ ਕੰਮ ਤਾਂ ਮੁੱਕਦੇ ਨਹੀਂ ਹੈਗੇ, ਜਦ ਤੂੰ ਠੀਕ ਹੋਊਗੀ ਨਾ ਕੰਮ ਕਰਨ ਦੀ ਆ। ਚੱਲ ਬੇਬੇ, ਹੁਣ ਫਿਰ ਮੈਂ ਜਾਂਦਾ ਕਮਰੇ 'ਚ, ਜੇ ਤੈਨੂੰ ਕੁਛ ਚਾਹੀਦਾ ਹੋਇਆ ਨਾ ਮੈਨੂੰ ਆਵਾਜ਼ ਮਾਰ। ਠੀਕ ਆ। ਹਾਂ ਚੰਗਾ ਬੇਬੇ। ਠੀਕ ਤਾਂ ਮੈਂ ਪਹਿਲਾਂ ਵੀ ਸੀ ਪੁੱਤ, ਪਰ ਤੇਰੀ ਹਾਂ ਸੁਣ ਕੇ ਮੈਂ ਹੋਰ ਵੀ ਠੀਕ ਹੋ ਗਈ। ਚੱਲ ਨਾਲੇ ਮੇਰੇ ਪੁੱਤ ਦਾ ਹੁਣ ਘਰ ਵੱਸ ਜੂਗਾ, ਸਕੀਮ ਤਾਂ ਕੁੜੀ ਦੀ ਵੀ ਕੰਮ ਦੀ ਸੀਗੀ, ਹੁਣ ਤਾਂ ਮੈਂ ਆਪਣੇ ਪੁੱਤ ਦਾ ਰਿਸ਼ਤਾ ਦੇਖਣਾ ਸ਼ੁਰੂ ਕਰਾਂ, ਕੀ ਪਤਾ ਉਹ ਕੱਲ੍ਹ ਮੂਵੀ ਦਾ ਕੋਈ ਵਿੱਚ ਹੋਰ ਸਿਆਪਾ ਖੜਾ ਕਰਦੇ। ਪ੍ਰੀਤ, ਉਹ ਮਨਪ੍ਰੀਤ ਕਿੱਥੇ ਆ ਪੁੱਤ? ਹਾਂਜੀ ਮਾਮਾ। ਆ ਜਾ ਆ ਜਾ ਪੁੱਤ, ਆ ਜਾ ਬਹਿ ਜਾ। ਮੈਨੂੰ ਨਾ ਤੁਹਾਡੀ ਆਵਾਜ਼ ਨਹੀਂ ਸੁਣੀ, ਮੈਂ ਰਸੋਈ 'ਚ ਕੰਮ ਕਰੀ ਜਾਂਦੀ ਸੀ।
ਉਹ ਤਾਂ ਪੁੱਤ ਤੂੰ ਕਿਹਾ ਸੀ ਨਾ ਮੈਨੂੰ ਵੀ ਮੇਰੀ ਮਾਂ ਨਾਲ ਗੱਲ ਕਰ ਲਈ। ਮੈਂ ਤੇਰੀ ਮਾਂ ਨਾਲ ਗੱਲ ਕਰ ਲਈ, ਉਹਨੂੰ ਮੈਂ ਕਹਿਤਾ ਵੀ ਕੁੜੀ ਪੜ੍ਹਾਈ ਕਰ ਰਹੀ ਹੈ, ਤੇਰੇ ਬਾਰੇ ਪੁੱਤ ਮੈਂ ਉਹਨੂੰ ਕੁਛ ਨਹੀਂ ਦੱਸਿਆ। ਚਲੋ ਇਹ ਤਾਂ ਵਧੀਆ ਕੀਤਾ ਮਾਮਾ ਜੀ, ਬਸ ਮੰਮੀ ਨੂੰ ਇਹ ਕਹਿ ਦੇਣਾ ਸੀ ਵੀ ਤੁਸੀਂ ਬਸ ਨਾਨੀ ਦਾ ਖਿਆਲ ਰੱਖੋ, ਘਰੇ ਮੈਂ ਜਵਾਕਾਂ ਕੋਲੇ ਹੈਗਾ। ਹਾਂ ਮੈਂ ਕਹਿਤਾ ਸੀ ਪੁੱਤ ਵੀ ਤੂੰ ਕੋਈ ਫਿਕਰ ਨਾ ਕਰ, ਮੈਂ ਉੱਥੇ ਹੈਗਾ ਗਾ, ਤੂੰ ਕਿਉਂ ਚਿੰਤਾ ਕਰਦੀ ਹੈ ਐਵੇਂ। ਬਸ ਵਧੀਆ ਕੀਤਾ ਤੁਸੀਂ ਐਂ ਕਹਿਤਾ, ਤਾਂ ਮੰਮੀ ਨੇ ਹੋਰ ਤਾਂ ਨਹੀਂ ਕੁਛ ਕਿਹਾ ਤੁਹਾਨੂੰ? ਨਾ ਹੋਰ ਤਾਂ ਕੁਛ ਨਹੀਂ ਕਿਹਾ ਪੁੱਤ, ਤੇਰੇ ਨਾਲ ਗੱਲ ਕਰਨ ਨੂੰ ਕਹਿੰਦੀ ਸੀ। ਫਿਰ ਮੈਂ ਤਾਂ ਐਂ ਕਹਿਤਾ ਵੀ ਉਹ ਪੜ੍ਹਾਈ ਕਰਦੀ, ਉਹ ਤਾਂ ਰੁੱਝੀ ਹੋਈ ਆ ਪੜ੍ਹਾਈ 'ਚ, ਤਾਂ ਕਰਕੇ ਨਹੀਂ ਉਹਨੇ ਗੱਲ ਕੀਤੀ ਤੇਰੇ ਨਾਲ। ਉਹ ਤਾਂ ਖਹਿੜੇ ਪੈ ਗਈ ਸੀ ਮੇਰੇ, ਕਹਿੰਦੀ ਗੱਲ ਕਰਾ। ਇਹ ਵੀ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਮੇਰੀ ਗੱਲ ਨਹੀਂ ਕਰਾਈ। ਪੁੱਤ ਮੈਨੂੰ ਐਂ ਦੱਸ, ਤੂੰ ਆਪਣੀ ਮਾਂ ਨਾਲ ਕਿਉਂ ਨਹੀਂ ਗੱਲ ਕਰਦੀ? ਮਾਮਾ ਜੀ ਕਿਵੇਂ ਕਰਾਂ ਮੈਂ ਗੱਲ ਮੰਮੀ ਨਾਲ, ਮੇਰੇ ਕਰਕੇ ਤਾਂ ਪਹਿਲਾਂ ਹੀ ਸਾਰਿਆਂ 'ਤੇ ਇੰਨੀਆਂ ਟੈਨਸ਼ਨਾਂ ਪਈਆਂ ਹੋਈਆਂ ਨੇ। ਮੈਨੂੰ ਇਹ ਆ ਵੀ ਜੇ ਮੈਂ ਮੰਮੀ ਨਾਲ ਗੱਲ ਕੀਤੀ ਨਾ, ਉਹਨਾਂ ਨੇ ਮੇਰੀ ਆਵਾਜ਼ ਸੁਣ ਕੇ ਪਛਾਣ ਲੈਣਾ ਵੀ ਇਹ ਖੁਸ਼ ਨਹੀਂ ਹੈਗੀ। ਮੈਂ ਨਹੀਂ ਚਾਹੁੰਦੀ ਵੀ ਮੰਮੀ ਮੇਰੀ ਟੈਨਸ਼ਨ ਲੈ ਕੇ ਨਾ ਐਵੇਂ ਬਸ ਬਿਮਾਰ ਹੋਵੇ, ਕਿਹੋ ਜਿਹੇ ਹਾਲਾਤ ਬਣੇ ਪਏ ਆ ਨਾ ਮੇਰੇ। ਮੈਨੂੰ ਆਪਣੀ ਹੀ ਮਾਂ ਨੂੰ ਉਹਦੇ ਘਰ ਆਉਣ ਤੋਂ ਰੋਕਣਾ ਪੈ ਰਿਹਾ। ਚਲ ਪੁੱਤ ਤੂੰ ਫਿਕਰ ਨਾ ਕਰ, ਤੂੰ ਜੀ ਲਾ ਕੇ ਪੜ੍ਹਾਈ ਕਰ, ਵਾਹਿਗੁਰੂ ਨੇ ਸਾਰੇ ਦਿਨ ਮੋੜ ਦੇਣੇ ਹੁੰਦੇ ਹੈਗੇ, ਹੈ ਨਾ। ਕੋਈ ਗੱਲ ਨਹੀਂ, ਸਮਾਂ ਚੱਲ ਰਿਹਾ ਹੈਗਾ, ਸਮਾਂ ਆਪੇ ਸਾਰਾ ਠੀਕ ਹੋ ਜੂਗਾ। ਤੂੰ ਚਿੰਤਾ ਨਾ ਕਰ, ਤੂੰ ਜੀ ਲਾ ਕੇ ਬਸ ਪੜ੍ਹਾਈ ਕਰ, ਸਾਰਾ ਠੀਕ ਹੋ ਜੂ ਪੁੱਤ, ਆਪਾਂ ਤਾਂ ਨਾਲ ਖੜੇ ਹਾਂ ਤੇਰੇ। ਤੁਸੀਂ ਤਾਂ ਕਹਿਤਾ ਮਾਮਾ ਜੀ ਵੀ ਜੀ ਲਾ ਕੇ ਪੜ੍ਹਾਈ ਕਰ, ਪਰ ਮੈਨੂੰ ਤਾਂ ਇਹੀ ਟੈਨਸ਼ਨ ਰਹਿੰਦੀ ਆ ਵੀ ਇੱਕ ਨਾ ਇੱਕ ਦਿਨ ਤਾਂ ਸਾਰਾ ਕੁਛ ਸਾਹਮਣੇ ਆਉਣਾ ਹੀ ਹੈ ਨਾ, ਮੰਮੀ ਨੂੰ ਸਾਰਾ ਕੁਛ ਪਤਾ ਲੱਗੂਗਾ ਹੀ। ਬਸ ਮੇਰੇ ਪੇਪਰ ਖਤਮ ਹੋ ਜਾਣ, ਫਿਰ ਜੋ ਹੁੰਦਾ ਦੇਖੀ ਜਾਓ। ਚਲ ਪੁੱਤ ਤੂੰ ਫਿਕਰ ਨਾ ਕਰ, ਕਿਸੇ ਗੱਲ ਦੀ ਚਿੰਤਾ ਨਾ ਕਰ, ਚਲ ਮੈਂ ਮੱਝਾਂ ਦੇਖ ਲਾ, ਠੀਕ ਹੈ? ਹਾਂ ਸ਼ੇਰ ਬਣ ਗਏ, ਠੀਕ ਰਹਿ, ਖੁਸ਼ ਰਹਿ। ਤੁਸੀਂ ਤਾਂ ਕਹਿਤਾ ਮਾਮਾ ਜੀ ਵੀ ਆਪਦੀ ਪੜ੍ਹਾਈ ਕਰ, ਪੇਪਰ ਦੇ, ਪਰ ਮੇਰਾ ਤਾਂ ਦਿਲ ਕਰਦਾ ਵੀ ਮੈਂ ਪੇਪਰ ਵੀ ਨਾ ਦੇਵਾਂ, ਪੜ੍ਹਾਈ ਵੱਲ ਤਾਂ ਮੇਰਾ ਧਿਆਨ ਜਮਾਂ ਹੀ ਨਹੀਂ ਲੱਗਦਾ, ਹਾਲਾਤ ਹੀ ਇਹੋ ਜਿਹੇ ਬਣੇ ਪਏ ਨੇ। ਪਰ ਫਿਰ ਵੀ ਕਦੇ ਕਦੇ ਮੈਂ ਇਹ ਸੋਚਦੀ ਹਾਂ ਵੀ ਕੀ ਪਤਾ ਵਿਚਾਰੇ ਵੀਰੇ ਨੇ ਮੇਰੀ ਫੀਸ ਕਿਵੇਂ ਭਰੀ ਹੋਊਗੀ ਔਖਾ ਹੋ ਕੇ, ਤਾਂ ਕਰਕੇ ਮੈਨੂੰ ਵੀਰੇ ਦਾ ਦਿਲ ਰੱਖਣ ਮਾਰੀ ਨੂੰ ਪੜ੍ਹਨਾ ਪੈ ਰਿਹਾ। ਸਮਝ ਨਹੀਂ ਆ ਰਿਹਾ ਮੈਂ ਵਿਆਹ ਬਾਰੇ ਹਾਂ ਕਰਕੇ ਸਹੀ ਕੀਤਾ ਜਾਂ ਨਾ, ਮੈਂ ਮਨਪ੍ਰੀਤ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਬਾਰੇ ਕਿਵੇਂ ਸੋਚ ਸਕਦਾ, ਪਰ ਮੈਂ ਯਾਰ ਕਰਾਂ ਤਾਂ ਕਰਾਂ ਕੀ, ਮੈਂ ਬੇਬੇ ਨੂੰ ਵੀ ਐਵੇਂ ਵਿਚਾਰੇ ਨੂੰ ਕਲੀ ਨੂੰ ਕੰਮ ਕਰਦੇ ਨਹੀਂ ਦੇ ਸਕਦਾ, ਹੁਣ ਤਾਂ ਬੇਬੇ ਬਿਮਾਰ ਵੀ ਜ਼ਿਆਦਾ ਰਹਿਣ ਲੱਗ ਗਈ। ਮੈਨੂੰ ਐਂ ਲੱਗਦਾ ਮੈਂ ਜ਼ਿਆਦਾ ਸੋਚੀ ਜਾਂਦਾ, ਜਦੋਂ ਮਨਪ੍ਰੀਤ ਤਲਾਕ ਦੇ ਕਾਗਜ਼ ਭੇਜ ਸਕਦੀ ਆ ਫਿਰ ਵਿਆਹ ਕਿੱਡੀ ਗੱਲ ਉਹਦੇ ਲਈ, ਉਹ ਵਿਆਹ ਵੀ ਕਰਵਾ ਸਕਦੇ ਕਿਸੇ ਹੋਰ ਨਾਲ ਕਰ। ਕੀ ਸੋਚੀ ਜਾਂਦਾ ਪੁੱਤ ਬੈਠਾ, ਲੈ ਚਾਹ ਪੀ ਲੈ। ਉਹ ਬੇਬੀ ਮੈਂ ਤੈਨੂੰ ਕੀ ਕਿਹਾ ਸੀ ਵੀ ਤੂੰ ਆਰਾਮ ਕਰ ਲਾ, ਆਹ ਕੰਮ ਤਾਂ ਮੁੱਕਦੇ ਨਹੀਂ ਹੈਗੇ, ਇੰਨੀ ਖੇਚਲਾ ਕਰਨ ਦੀ ਕੀ ਲੋੜ ਸੀ, ਉਹ ਜੇ ਬੇਬੇ ਮੈਨੂੰ ਲੋੜ ਹੁੰਦੀ ਮੈਂ ਆਪੇ ਬਣਾ ਕੇ ਪੀ ਲੈਂਦਾ। ਕੋਈ ਨਾ ਤੁਸੀਂ ਤੂੰ ਵੀ ਨਾ ਮਸੋ, ਨਾਲੇ ਪੁੱਤ ਹੁਣ ਮੈਂ ਠੀਕ ਹਾਂ, ਸਵੇਰ ਦਾ ਤਾਂ ਕੁਛ ਨਹੀਂ ਖਾਧਾ ਸੀ, ਜੇ ਮੈਂ ਚਾਹ ਦਾ ਇੱਕ ਕੱਪ ਬਣਾ ਲਿਆ ਫਿਰ ਕੀ ਗੱਲ ਹੋ ਗਈ? ਉਹ ਬੇਬੇ ਤੂੰ ਮੇਰੀ ਬਾਰੇ ਸੋਚ ਨਾ ਕਰਿਆ ਕਰ, ਤੂੰ ਮੈਨੂੰ ਐਂ ਦੱਸ ਤੈਂ ਕੁਝ ਖਾਧਾ ਪੀਤਾ ਕਿ ਨਾ? ਉਹ ਤਾਂ ਮੈਂ ਚਾਹ ਪੀਣ ਲੱਗਦੀ ਸੀ, ਤੈਨੂੰ ਉਦਾਸ ਦੇਖ ਕੇ ਨਾ ਮੇਰੀ ਭੁੱਖ ਮਰ ਜਾਂਦੀ ਹੈ। ਉਹ ਬੇਬੇ ਤੂੰ ਬਾਲਾ ਨਾ ਸੋਚਿਆ ਕਰ, ਹੁਣ ਤੂੰ ਐਂ ਕਰ ਬੇਬੇ ਚਾਹ ਪੀ ਕੇ ਨਾ ਦਵਾਈ ਲੈ ਕੇ ਆਰਾਮ ਕਰ ਲਾ, ਨਾਲੇ ਮੈਂ ਨਾ ਬਾਜ਼ਾਰ ਜਾਣਾ, ਮੇਰੇ ਮੋਬਾਈਲ ਦਾ ਰਿਚਾਰਜ ਖਤਮ ਹੋ ਰਿਹਾ ਸੀ, ਜੇ ਫਲ ਫੁੱਲ ਚਾਹੀਂ ਤਾਂ ਫਿਰ ਤਾਂ ਮੈਨੂੰ ਦੱਸ ਦੀ ਮੈਂ ਲੈ ਆਊਂਗਾ। ਹਰ ਰੁੱਟਾਂ ਦਾ ਪੁੱਤ ਰਹਿਣ ਦੇ ਤੂੰ, ਤੂੰ ਜਾ ਕੇ ਨਾ ਛੇਤੀ ਮੁੜੇ, ਨਾਲੇ ਮੇਰਾ ਕੱਲੀ ਦਾ ਘਰੇ ਹੁਣ ਦਿਲ ਨਹੀਂ ਲੱਗਦਾ। ਓਏ ਕੋਈ ਗੱਲ ਨਹੀਂ ਮਾਂ ਤੂੰ ਫਿਕਰ ਨਾ ਕਰ, ਮੈਂ ਤਾਂ ਬਸ ਐਂ ਗਿਆ ਐਂ ਆ ਗਿਆ, ਬਸ ਆਉਣ ਜਾਣ ਹੀ ਕਰਨਾ ਵਾਂ ਮੈਂ। ਚੱਲ ਚੰਗਾ ਬੇਬੇ ਫਿਰ ਮੈਂ ਜਾਣਾ। ਹਰ ਕੋ ਰੋਟ ਨਹੀਂ ਪੁੱਤ ਹੁਣ ਮੈਂ ਖਾਣੀ, ਹੁਣ ਮੈਂ ਤੇਰੇ ਵਿਆਹ ਦੇ ਲੱਡੂ ਹੀ ਖਾਣੇ ਨੇ।
ਬਾਈ ਤੈਨੂੰ ਪਤਾ ਤਾਂ ਹੈਗਾ ਘਰ ਕੀ ਕੁਛ ਚੱਲੀ ਜਾਂਦਾ। ਯਾਰ ਮੇਰਾ ਮਨ ਜਾ ਨਹੀਂ ਕਰਦਾ ਹੈਗਾ ਜੇ ਤੂੰ ਇੰਨਾ ਕਹਿ ਰਿਹਾ। ਚੱਲ ਕੋਈ ਗੱਲ ਨਹੀਂ, ਮੈਂ ਟਰਾਈ ਜ਼ਰੂਰ ਕਰੂੰਗਾ। ਹਾਂ ਕੋਈ ਗੱਲ ਨਹੀਂ ਬਾਈ, ਚੰਗਾ। ਕੀ ਹੋਇਆ ਵੀਰੇ, ਕਿਹੜੀ ਗੱਲ ਨੂੰ ਟਰਾਈ ਕਰਨ ਦੀ ਕੋਸ਼ਿਸ਼ ਕਰਦੇ ਹੋ? ਕੀ ਦੱਸਾਂ ਭੈਣੇ, ਜਿਹੜਾ ਹੈਰੀ ਨਹੀਂ ਹੈਗਾ ਉਹਦਾ 2-4 ਦਿਨਾਂ 'ਚ ਵਿਆਹ, ਅਤੇ ਉਹ ਮੈਨੂੰ ਕਹਿੰਦਾ ਤੂੰ ਵਿਆਹ 'ਤੇ ਜ਼ਰੂਰ ਆਉਣਾ। ਉਹ ਤਾਂ ਕਾਰਡ ਦੇਣ ਵੀ ਆ ਰਿਹਾ ਸੀ ਘਰ, ਮੈਂ ਹੀ ਮਨਾ ਕਰਤਾ ਉਹਨੂੰ। ਲੈ ਵੀਰੇ, ਤੁਸੀਂ ਮਨਾ ਕਿਉਂ ਕਰਤਾ? ਜੇ ਵੀਰੇ ਕਾਰਡ ਦੇਣ ਆਉਂਦਾ ਸੀ ਤਾਂ ਆ ਜਾਣ ਦਿੰਦੇ, ਨਾਲੇ ਜੇ ਉਹਨੇ ਬੁਲਾਇਆ ਤਾਂ ਤੁਸੀਂ ਵਗ ਜਾਓ ਵਿਆਹ 'ਤੇ। ਨਹੀਂ ਭੈਣੇ, ਮੇਰਾ ਮਨ ਜਾ ਨਹੀਂ ਕਰਦਾ ਹੈਗਾ। ਨਾਲੇ ਮੈਨੂੰ ਤਾਂ ਇਹ ਡਰ ਆ ਜਿੱਥੇ ਕੋਈ ਜਾਣ ਪਛਾਣ ਨਿਕਲੀ ਤਾਂ ਆਪਣੇ ਬਾਰੇ ਪਤਾ ਲੱਗ ਜੂ। ਲੈ ਵੀਰੇ, ਇਹਦੇ 'ਚ ਹੁਣ ਡਰਨ ਵਾਲੀ ਕੀ ਗੱਲ ਆ? ਜਿਹੜਾ ਕੁਛ ਆਪਣੇ ਨਾਲ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਇਹਨਾਂ ਹਾਲਾਤਾਂ ਨੂੰ ਤਾਂ ਕੋਈ ਬਦਲ ਨਹੀਂ ਨਾ ਸਕਦਾ। ਨਾਲੇ ਤੁਸੀਂ ਹੈਰੀ ਵੀਰੇ ਦੀ ਗੱਲ ਵੇਖੋ, ਹਰ ਦੁੱਖ ਸੁੱਖ 'ਚੋਂ ਤੁਹਾਡੇ ਨਾਲ ਹਮੇਸ਼ਾ ਖੜਦਾ, ਅਤੇ ਅੱਜ ਫਿਰ ਜਦੋਂ ਉਹਦੀ ਖੁਸ਼ੀ ਦਾ ਮੌਕਾ ਹੈ, ਜੇ ਤੁਸੀਂ ਉਹਦੇ ਵਿਆਹ 'ਤੇ ਨਾ ਗਏ ਤਾਂ ਅਗਲਾ ਆਪਦੇ ਮਨ 'ਚ ਇਹ ਸੋਚੂਗਾ ਵੀ ਸ਼ਾਇਦ ਜਾਣ ਕੇ ਨਹੀਂ ਆਇਆ, ਇਹਨੂੰ ਖੁਸ਼ੀ ਨਹੀਂ ਹੋਈ ਮੇਰੇ ਵਿਆਹ ਦੀ। ਨਹੀਂ ਭੈਣੇ, ਐਂ ਤਾਂ ਨਹੀਂ ਉਹ ਸੋਚਦਾ, ਪਰ ਵੈਸੇ ਉਹਨੂੰ ਬੁਰਾ ਤਾਂ ਲੱਗੂਗਾ ਮੈਂ ਗਿਆ ਨਾ। ਚੱਲ ਕੋਈ ਗੱਲ ਨਹੀਂ, ਮੈਂ ਜ਼ਰੂਰ ਵਗ ਜੂੰਗਾ। ਹਾਂ ਵੀਰੇ, ਤੂੰ ਵਗ ਜੀ, ਕੁਛ ਨਹੀਂ ਹੁੰਦਾ। ਸਾਰਾ ਦਿਨ ਨਾਮ ਸਹੀ, ਦਿਨ ਦੇ ਵਿੱਚੋਂ 2 ਘੰਟੇ ਕੱਢ ਕੇ ਹਾਜ਼ਰੀ ਜੀ ਲਵਾਇਆ ਇੱਕ ਵਾਰੀ, ਉਹਦਾ ਵੀ ਜੀ ਜਾ ਸਰਸਾ ਹੋ ਜੂਗਾ ਵੀ ਹਾਂ ਆ ਗਿਆ ਸੀਗਾ। ਹਾਂ ਕੋਈ ਗੱਲ ਨਹੀਂ ਭੈਣੇ, ਮੈਂ ਜਾਊਂਗਾ। ਟੈਨਸ਼ਨਾਂ ਤਾਂ ਵੀਰੇ ਮੁੱਕਣੀਆਂ ਹੀ ਨਹੀਂ। ਕਲਾ ਦਾ ਜੱਸੀ ਦੇ ਘਰੇ ਵੀ ਨਹੀਂ ਗਿਆ, ਦੇਖਾਂ ਜਾ ਕੇ ਉੱਥੇ ਕੀ ਮਾਹੌਲ ਚੱਲੀ ਜਾਂਦਾ। ਨਾਲੇ ਸਕੀਮ ਤਾਂ ਵਧੀਆ ਲਾਈ ਹੈ, ਹੁਣ ਭਾਬੀ ਨੂੰ ਵੀ ਪਤਾ ਲੱਗ ਜੂ ਗੁਰੀ ਤੇ ਇਲਜ਼ਾਮ ਲਾਉਣ ਦਾ ਕੀ ਨਤੀਜਾ ਹੁੰਦਾ। ਲੈ ਮੈਨੂੰ ਲੱਗਦਾ ਬਾਜ਼ਾਰ 'ਚੋਂ ਜੱਸੀ ਆ ਗਿਆ। ਹੋਰ ਠੀਕ ਹੋ ਮਾਸੀ? ਲੈ ਮੈਨੂੰ ਲੱਗਾ ਜੱਸੀ ਆ ਕਿਤੇ, ਤੂੰ ਹੈ ਪੁੱਤ ਹੈਂ? ਮੈਂ ਤਾਂ ਠੀਕ ਹਾਂ, ਮੈਨੂੰ ਕੀ ਹੋਇਆਗਾ? ਲੈ ਬਹਿ ਜਾ ਉਰੇ, ਬਾਗੋ ਬਾਗ ਹਾਂ ਪੁੱਤ ਮੈਂ ਤਾਂ। ਚਲੋ ਵਧੀਆ ਮਾਸੀ, ਠੀਕ ਠਾਕ ਹੀ ਚਾਹੀਦੇ ਹੋ। ਹੁਣ ਬਾਈ ਦਾ ਵੀ ਭਾਬੀ ਤੋਂ ਹਮੇਸ਼ਾ ਲਈ ਖਹਿੜਾ ਸੁੱਟ ਜੂਗਾ, ਨਾਲੇ ਬਾਈ ਨੇ ਵਿਆਹ ਲਈ ਹਾਂ ਕਰਤੀ ਹੁਣ ਤਾਂ ਮਾਸੀ। ਇਹ ਤਾਂ ਹੈ ਪੁੱਤ, ਪਰ ਵਿਆਹ ਨੂੰ ਹਾਂ ਹੀ ਕਰੀ ਆ ਪੁੱਤ ਉਹਨੇ। ਜੇ ਮੈਂ ਠੀਕ ਦਾ ਉਹਦੇ ਮੂਹਰੇ ਦਿਖਾਵਾ ਕਰਨ ਲੱਗ ਗਈ ਨਾ ਵੀ ਮੈਂ ਠੀਕ ਹਾਂ, ਹੁਣ ਉਹਨੇ ਉਹਦੀ ਵਿਆਹ ਤੋਂ ਮੁੱਕਰ ਜਾਣਾ। ਇੰਨਾ ਚਿਰ ਮੈਂ ਬਿਮਾਰ ਦਾ ਦਿਖਾਵਾ ਵੀ ਨਹੀਂ ਕਰ ਸਕਦੀ ਪੁੱਤ। ਫਿਰ ਤਾਂ ਮਾਸੀ ਆਪਾਂ ਨੂੰ ਸਕੀਮ ਕੋਈ ਹੋਰ ਲਾਉਣੀ ਪਊਗੀ, ਐਂ ਤਾਂ ਔਖਾ ਹੋ ਜੂਗਾ। ਬੇ ਪੁੱਤ ਸੋਚ, ਤੂੰ ਕੁਛ ਹੁਣ ਜੇ ਜੱਸੀ ਦਾ ਇਰਾਦਾ ਬਦਲ ਗਿਆ ਵਿਆਹ ਕਰਾਉਣ ਤੋਂ, ਫਿਰ ਆਪਣੇ ਹੱਥੋਂ ਮੌਕਾ ਨਿਕਲ ਜੂ। ਫਿਰ ਤਾਂ ਮਾਸੀ ਆਪਾਂ ਨੂੰ ਜੱਸੀ ਦਾ ਵਿਆਹ ਕੁਝ ਕੁ ਦਿਨਾਂ 'ਚ ਹੀ ਕਰਨਾ ਪਊਗਾ, ਛੇਤੀ ਤੋਂ ਛੇਤੀ। ਕੁੜੀ ਵੀ ਲੱਭਣੀ ਪਊ ਪੁੱਤ, ਐਡੀ ਛੇਤੀ ਕੁੜੀ ਆਪਾਂ ਨੂੰ ਕੌਣ ਦੇ ਦੂਗਾ? ਮਾਸੀ ਮੇਰੀ ਜਾਣ ਪਛਾਣ 'ਚ ਹੈਗਾ ਇੱਕ ਵਿਚੋਲਾ, ਮੈਂ ਉਹਦੇ ਲਵੇ ਗੇੜਾ ਮਾਰ ਕੇ ਆਉਣਾ, ਉਹ ਕੋਈ ਨਾ ਕੋਈ ਰਿਸ਼ਤਾ ਲੱਭੇ ਲਊਗਾ। ਜਾ ਪੁੱਤ ਫਿਰ ਉਹਦੇ ਕੋਲ ਤੂੰ ਜਾ ਕੇ ਆ, ਨਾਲੇ ਪਹਿਲਾਂ ਵਾਂਗੂ ਗਲਤੀ ਨਹੀਂ ਆਪਾਂ ਨੇ ਕਰਨੀ। ਜਿਹੜੀ ਕੁੜੀ ਦਾ ਰਿਸ਼ਤਾ ਮਿਲੂਗਾ ਉਹਦਾ ਚੰਗੀ ਤਰ੍ਹਾਂ ਪਤਾ ਕਰਕੇ। ਚੱਲ ਠੀਕ ਹੈ ਮਾਸੀ, ਚੱਲਦਾ ਮੈਂ, ਹੈ ਜਿਹੜੀ ਵੀ ਖਬਰ ਮਿਲੂਗੀ ਦੱਸੂਗਾ ਮੈਂ ਤੈਨੂੰ ਆ ਕੇ। ਠੀਕ ਹੈ ਪੁੱਤ, ਚੱਲ ਆਹ ਕੰਮ ਮੇਰਾ ਸਿਰੇ ਚੜ ਜੇ ਇੱਕ ਵਾਰੀ, ਹੁਣ ਫਿਰ ਮੇਰੇ ਪੁੱਤ ਦਾ ਵੀ ਹੱਸਦਾ ਵੱਸਦਾ ਘਰ ਰਹਿ ਜੂਗਾ, ਮੇਰੀ ਟੈਨਸ਼ਨ ਮੁੱਕ ਜੂਗੀ। ਮਾਮੇ ਅਤੇ ਵੀਰੇ ਜੀ ਸਾਹਮਣੇ ਤਾਂ ਮੈਂ ਖੁਸ਼ ਰਹਿਣ ਦਾ ਦਿਖਾਵਾ ਹੀ ਕਰਦੀ ਹਾਂ ਬਸ, ਪਰ ਇਹ ਤਾਂ ਸਿਰਫ ਮੈਨੂੰ ਪਤਾ ਨਾ ਵੀ ਮੈਂ ਕਿਵੇਂ ਜਿਉ ਰਹੀ ਹਾਂ। ਮੇਰੇ ਘਰਦਿਆਂ ਨੇ ਕਿੰਨੇ ਚਾਵਾਂ ਨਾਲ ਮੇਰਾ ਵਿਆਹ ਕੀਤਾ ਸੀ ਵੀ ਸਾਡੀ ਕੁੜੀ ਅਗਲੇ ਘਰ ਜਾ ਕੇ ਰਾਜੀ ਖੁਸ਼ੀ ਰਹੂਗੀ, ਪਰ ਕੀ ਪਤਾ ਸੀ ਵੀ ਹਜੇ ਤਾਂ ਵਿਆਹ ਦਾ ਚੂੜਾ ਵੀ ਨਹੀਂ ਹੱਥੋਂ ਉਤਰਨਾ ਸੀ। ਸ਼ੁਰੂ 'ਚ ਹੀ ਆਹ ਕੁਛ ਹੋਣ ਲੱਗ ਗਿਆ। ਕਹਿੰਦੇ ਹੁੰਦੇ ਆ ਵੀ ਕਲੇਸ਼ ਜਿੰਨਾ ਵੀ ਹੋਵੇ ਨਾ ਬਸ ਮਾੜਾ ਹੀ ਮਾੜਾ। ਮੇਰੇ ਕਰਕੇ ਸਾਰਿਆਂ 'ਤੇ ਕਿੰਨੀਆਂ ਟੈਨਸ਼ਨਾਂ ਪਈਆਂ ਨੇ, ਜਦਕਿ ਮੇਰੀ ਕੋਈ ਗਲਤੀ ਵੀ ਨਹੀਂ।
ਆ ਗਿਆ ਪੁੱਤ? ਉਹ ਬੇਬੇ ਮੈਂ ਤਾਂ ਆ ਗਿਆ, ਆ ਤੂੰ ਫੇਰ ਲੱਗ ਗਈ ਕੰਮ ਕਰਨ। ਮੈਂ ਤੈਨੂੰ ਕੀ ਕਿਹਾ ਸੀ ਵੀ ਤੂੰ ਆਰਾਮ ਕਰ ਲਾ। ਬੇ ਪੁੱਤ, ਬੇਲੀ ਦਾ ਕਿਹੜਾ ਦਿਲ ਲੱਗਦਾ, ਘਰੇ ਬੇਲੀ ਨੂੰ ਖਾਣ ਨੂੰ ਕੰਧਾਂ ਆਉਂਦੀਆਂ ਨੇਗੀਆਂ। ਨਾਲੇ ਤੈਨੂੰ ਮੈਂ ਕਹਿੰਦੀ ਆ ਵੀ ਤੂੰ ਵਿਆਹ ਕਰਾ ਲੈ, ਵਿਆਹ ਕਰਾ ਲੈ। ਤੂੰ ਕਿਹੜਾ ਮੇਰੀ ਗੱਲ ਮੰਨਦਾ ਹੈਗਾ? ਉਹ ਬੇਬੇ ਤੂੰ ਵੀ ਨਾ ਕੋਈ ਗੱਲ ਦਾ ਖੜ ਹੀ ਨਹੀਂ ਛੱਡਦੀ ਹੈਗੀ। ਤੈਨੂੰ ਮੈਂ ਕਹਿ ਤਾਂ ਵੀ ਕੋਈ ਗੱਲ ਨਹੀਂ, ਵਿਆਹ ਮੈਂ ਕਰਵਾ ਲੂੰਗਾ, ਮੈਂ ਤੇਰੇ ਤੋਂ ਭੱਜਿਆ। ਨਾਲੇ ਆਹ ਫੜ, ਤੇਰੇ ਵਾਸਤੇ ਫਲ ਫਰੂਟ ਲੈ ਕੇ ਆਇਆ, ਆਹ ਖਾ ਲਈ। ਠੀਕ ਆ? ਠੀਕ ਆ ਪੁੱਤ। ਹਾਂ ਹਾਂ, ਹੁਣ ਕੰਮਿਆਂ ਕਰਕੇ ਆਰਾਮ ਕਰ ਲੈ ਬੇਬੇ। ਚੱਲ ਮੇਰੇ ਪੁੱਤ ਨੂੰ ਮੇਰੀ ਇੰਨੀ ਤਾਂ ਫਿਕਰ ਹੈਗੀ ਹੋਈ ਹੈ, ਹੁਣ ਮੇਰੇ ਕਹਿਣ 'ਤੇ ਵਿਆਹ ਕਰਵਾ ਹੀ ਲਊਗਾ। ਕੀ ਕਰਾਂ ਯਾਰ, ਇੱਕ ਵਾਰ ਮਨਪ੍ਰੀਤ ਨਾਲ ਗੱਲ ਕਰਕੇ ਦੇਖਦਾ। ਹੁਣ ਤਾਂ ਜੋ ਕਰਨਾ ਸੀ ਕਰਤਾ, ਪਰ ਮੈਂ ਉਹਦੇ ਵਾਂਗ ਜਲਦੀ 'ਚ ਕੋਈ ਫੈਸਲਾ ਨਹੀਂ ਲੈ ਸਕਦਾ। ਚੱਲ ਫੋਨ ਕਰਕੇ ਦੇਖਦਾ ਇੱਕ ਵਾਰ। ਪੇਪਰ ਵੀ ਪਤਾ ਨਹੀਂ ਕਿਹੋ ਜਾਊਗਾ ਕਿਹੋ ਜਿਹਾ ਨਹੀਂ। ਸਾਰੀ ਕਿਤਾਬ ਪੜ੍ਹ ਲਓ, ਇਹਦੇ 'ਚ ਪੇਪਰ ਆਉਣਾ ਵੀ ਨਹੀਂ। ਹੈਂ, ਜੱਸੀ ਦਾ ਫੋਨ? ਹੁਣ ਇਹਨਾਂ ਨੇ ਪਤਾ ਨਹੀਂ ਮੈਨੂੰ ਕਿਉਂ ਫੋਨ ਕੀਤਾ ਹੋਣਾ, ਕੀ ਗੱਲ ਕਰਨੀ ਹੋਣੀ ਆ। ਜੇ ਤਾਂ ਮੈਂ ਚੱਕ ਲਿਆ ਤਾਂ ਵੀ ਪੰਗਾ, ਜੇ ਨਾ ਚੱਕਿਆ ਤਾਂ ਵੀ ਮੈਨੂੰ ਇਹੀ ਰਹਿਣਾ ਵੀ ਗੱਲ ਪਤਾ ਨਹੀਂ ਕੀ ਕਰਨੀ ਸੀ। ਮਸਾ ਮਸਾ ਤਾਂ ਮੈਂ ਖੁਦ ਨੂੰ ਸੰਭਾਲਿਆ, ਇਹ ਵੀ ਨਾ ਤੰਗ ਕਰਨ ਨੂੰ ਹਟਦੇ ਨਹੀਂ ਮੈਨੂੰ। ਚੱਲ ਐਂ ਕਰਦੀ ਹਾਂ, ਇੱਕ ਵਾਰੀ ਚੱਕ ਹੀ ਲੈਂਦੀ ਹਾਂ। ਲੈ ਫੋਨ ਕੱਟ ਵੀ ਦਿੱਤਾ, ਹੁਣ ਜੇ ਦੁਬਾਰਾ ਲਾਇਆ ਨਾ ਫਿਰ ਚੱਕ ਲੂੰਗੀ ਅਤੇ ਕਰ ਲੂੰਗੀ ਗੱਲ। ਯਾਰ ਚੱਕਿਆ ਨਹੀਂ ਹੈਗਾ, ਚੱਲ ਕੁਛ ਕਰਦੀ ਨਾ, ਇੱਕ ਵਾਰ ਹੋਰ ਲੱਗ ਦੇਖ ਲੈਣਾ। ਹਾਂ ਦੱਸੋ, ਕਿਉਂ ਤੁਸੀਂ ਮੈਨੂੰ ਦੁਖੀ ਕਰ ਰੱਖਿਆ ਫੋਨ ਕਰ ਕਰਕੇ? ਹੈਲੋ ਮਨਪ੍ਰੀਤ, ਤੂੰ ਯਾਰ ਇੰਨੇ ਗੁੱਸੇ ਨਾਲ ਕਿਉਂ ਬੋਲ ਰਹੀ ਆ? ਉਹ ਮੇਰੀ ਪੂਰੀ ਗੱਲ ਤਾਂ ਸੁਣ ਲਾ ਨਾ। ਕੀ ਗੱਲ ਸੁਣਾ ਮੈਂ? ਤੁਹਾਨੂੰ ਕਾਗਜ਼ ਮਿਲ ਗਏ ਨਾ, ਨਾਲੇ ਤਲਾਕ ਦੇ ਸਾਈਨ ਵੀ ਕਰਤੇ ਸੀ ਮੈਂ, ਫਿਰ ਹੁਣ ਰਹਿ ਕੀ ਗਿਆ ਸੁਣਨ ਸੁਣਾਉਣ ਨੂੰ? ਨਾਲੇ ਮੇਰਾ ਨਾ ਕੱਲ੍ਹ ਨੂੰ ਪੇਪਰ ਆ ਅਤੇ ਮੈਨੂੰ ਪੜ੍ਹ ਲੈਣ ਦਿਉ ਪਲੀਜ਼, ਵਾਰ ਵਾਰ ਡਿਸਟਰਬ ਨਾ ਕਰੋ ਫੋਨ ਲਾ ਲਾ ਕੇ, ਤੁਸੀਂ ਤਾਂ ਵਿਹਲੇ ਹੋ। ਉਹ ਯਾਰ ਮੇਰੀ ਗੱਲ ਤਾਂ ਸੁਣ ਲਾ ਯਾਰ, ਫੋਨ ਕੱਟ ਕਰਤਾ, ਦੁਬਾਰਾ ਕਰਕੇ ਦੇਖਦਾ ਯਾਰ। ਇਹਨਾਂ ਨੂੰ ਪਤਾ ਨਹੀਂ ਇੱਕ ਵਾਰੀ ਕਿਹਾ ਸਮਝ ਹੀ ਨਹੀਂ ਆਉਂਦਾ, ਕਾਗਜ਼ ਭੇਜਣ ਵੇਲੇ ਤਾਂ ਪੁੱਛਿਆ ਨਹੀਂ ਕੁਛ, ਹੁਣ ਪਤਾ ਲੱਗ ਗਿਆ ਵੀ ਉਹ ਸਾਰਾ ਕੁਛ ਭੁੱਲਣ ਲੱਗ ਪਿਆ ਤਾਂ ਉਹਨੂੰ ਫਿਰ ਦੂਰੀ 'ਤੇ ਦੁਖੀ ਕਰਨ ਲੱਗ ਜਾਉ। ਛੱਕਣਾ ਹੁਣ ਮੈਂ ਵੀ ਨਹੀਂ, ਕਿੰਨਾ ਕੁ ਟਾਈਮ ਪਰੇਸ਼ਾਨ ਕਰੂੰਗੀ। ਆ ਚੱਕ ਸਵਿੱਚ ਆਫ ਹੀ ਕਰਤਾ, ਲਾਈ ਚੱਲ ਜਿਹਨੂੰ ਲਾਉਣਾ। ਲੈ ਯਾਰ ਫੋਨ ਵੀ ਕੱਟ ਕਰਤਾ ਯਾਰ, ਕੋਈ ਗੱਲ ਹੋਈ? ਚੱਲ ਇੱਕ ਵਾਰ ਹੋਰ ਲਾ ਕੇ ਦੇਖਦਾ। ਯਾਰ ਫੋਨ ਹੀ ਬੰਦ ਕਰ ਲਿਆ, ਇਹ ਕੋਈ ਗੱਲ ਹੋਈ ਯਾਰ? ਜੇ ਬੰਦਾ ਕੋਈ ਫੋਨ ਕਰ ਰਿਹਾ ਤਾਂ ਕੋਈ ਜ਼ਰੂਰੀ ਗੱਲ ਹੀ ਕਰਨੀ ਹੋਣੀ। ਸੱਚੀ ਯਾਰ ਮਨਪ੍ਰੀਤ ਬਹੁਤ ਬਲਦਲ ਗਈ, ਉਹਦਾ ਖੁਸ਼ ਆ ਯਾਰ ਮੇਰੇ ਤੋਂ ਦੂਰ ਰਹਿ ਕੇ, ਮੈਂ ਹੀ ਹਾਂ ਜੋ ਉਹਦਾ ਇੰਨਾ ਕਰਦਾ ਰਿਹਾ। ਲੈ ਅਤੇ ਉੱਤੋਂ ਉਹ ਤਲਾਕ ਵਾਲੇ ਕਾਜ਼ ਵੀ ਘਰੀ ਭੇਜਤੇ ਮੇਰੇ ਨਾਲ ਬਿਨਾਂ ਗੱਲ ਕੀਤੇ, ਅਤੇ ਹੁਣ ਵੀ ਦੇਖਤਾ ਸਹੀ ਮੇਰੇ ਨਾਲ ਕਿਵੇਂ ਗੁੱਸੇ ਨਾਲ ਗੱਲ ਕਰਦੀ ਸੀ। ਮੈਂ ਹੀ ਪਾਗਲ ਸੀ ਜੋ ਉਹਦਾ ਇੰਨਾ ਕਰਦਾ ਰਿਹਾ। ਅੱਜ ਘਰੇ ਕੋਈ ਦੀਦੀ ਨਹੀਂ ਹੈਗਾ। ਮਾਸੀ ਮਾਸੀ, ਚਲ ਅੰਦਰ ਜਾ ਕੇ ਦੇਖਦਾ, ਬਾਈ ਨੂੰ ਪੁੱਛਦਾ ਵੀ ਮਾਸੀ ਕਿੱਥੇ।
ਹੋਰ ਜੱਸੀ ਠੀਕ ਹੈ? ਹਾਂ ਵਧੀਆ ਬਾਈ, ਤੂੰ ਦੱਸ? ਉਹ ਬਾਹਰ ਬੋਰ ਨਿਕਲ ਜਾ ਕਰ ਯਾਰ, ਸਾਰਾ ਦਿਨ ਅੰਦਰ ਹੀ ਬੈਠਾ ਰਹਿਣਾ। ਉਹ ਬਾਈ ਵਿਹਲਾ ਸੀ, ਮੈਂ ਚੱਲ ਅੰਦਰ ਹੀ ਬਹਿ ਜਾਣੇ ਆ। ਤੂੰ ਦੱਸ, ਤੂੰ ਕਿਵੇਂ ਆਇਆ ਅੱਜ? ਉਹ ਮੈਂ ਤਾਂ ਬਾਈ ਵਧਾਈਆਂ ਦੇਣ ਆਇਆ ਸੀ। ਵਧਾਈਆਂ? ਚੱਲ ਮਾਸੀ ਬਹਾਕ ਮਾਰੀ ਜਾਂਦੇ, ਮੈਂ ਜਾਇਆ ਵਾਂ। ਵਧਾਈਆਂ? ਉਹ ਵੀ ਮੈਨੂੰ? ਇਹ ਕਿਹੜੀ ਗੱਲ ਦੀਆਂ ਵਧਾਈਆਂ ਦੇਈ ਜਾਂਦਾ? ਬੇ ਹਾਂ ਪੁੱਤ, ਗੁਰੀ ਕਿੱਥੇ ਤੂੰ? ਆ ਤੀ ਮੈਂ ਤਾਂ। ਮਾਸੀ ਕਿੱਥੇ ਸੀ? ਮੈਂ ਤੈਨੂੰ ਕਿੰਨੀਆਂ ਹਾਂ। ਮੈਂ ਤਾਂ ਪੁੱਤ ਕੋਠੇ ਦੇ ਕੱਪੜੇ ਸੁੱਕਣੇ ਪਾਉਣ ਗਈ ਤੇ ਆ ਜਾ ਬਹਿ ਜਾ ਉਰੇ। ਮਾਸੀ ਵਧਾਈਆਂ ਤੈਨੂੰ, ਮੈਂ ਵਿਚੋਲੇ ਲਵੇ ਜਾ ਕੇ ਆਇਆ ਸੀ। ਵਿਚੋਲੇ ਨੇ ਮੈਨੂੰ ਇੱਕ ਕੁੜੀ ਦੀ ਦੱਸ ਪਾਈ ਆ। ਅੱਛਾ, ਪਰ ਉਹਦੇ ਭਾਈ ਨੇ ਬਾਹਰੇ ਜਾਣਾ ਮਾਸੀ, ਤਾਂ ਕਰਕੇ ਜਲਦੀ ਕਰਦੇ ਨੇ। ਹੁਣ ਆਪਾਂ ਨੂੰ ਕਾਹਲੀ ਕਰਨੀ ਪਊ ਥੋੜ੍ਹਾ ਜਿਹਾ। ਪੁੱਤ ਕਾਹਲੀ ਦੀ ਤਾਂ ਕੋਈ ਗੱਲ ਨਹੀਂ, ਪਹਿਲਾਂ ਆਪਾਂ ਨੂੰ ਕੁੜੀ ਦਾ ਕਾਰੋਬਾਰ ਵੀ ਘਰ ਵੀ ਦੇਖਣਾ ਪਊਗਾ। ਮਾਸੀ ਮੈਂ ਸਭ ਪਤਾ ਕਰਕੇ ਆਇਆ, ਤੁਸੀਂ ਹਾਂ ਕਰੋ। ਆਪਾਂ ਕੁੜੀ ਵਾਲਿਆਂ ਦੇ ਘਰੇ ਜਾ ਕੇ ਆਉਂਦੇ ਹਾਂ, ਤੁਸੀਂ ਬਾਈ ਨੂੰ ਫੋਟੋ ਤਾਂ ਦਿਖਾਓ। ਮੈਂ ਹਾਂ ਗੁਰੀ, ਕੁੜੀ ਤਾਂ ਸੋਹਣੀ ਆ, ਲੈ ਮੈਂ ਜੱਸੀ ਨੂੰ ਦਿਖਾਉਂਦੀ ਹਾਂ। ਜੱਸੀ ਬੇ, ਬੇ ਜੱਸੀ, ਜੱਸੀ ਬੇ, ਬੇ ਜੱਸੀ। ਉਹ ਹਾਂ ਵਾ, ਕੀ ਹੋ ਗਿਆ? ਬੇ ਹੋਇਆ ਤਾਂ ਕੁਛ ਨਹੀਂ ਪੁੱਤ, ਆਹ ਦੇਖ ਤੇਰੇ ਵਾਸਤੇ ਰਿਸ਼ਤਾ ਆਇਆਗਾ, ਕਿੰਨੀ ਸੋਹਣੀ ਕੁੜੀ ਹੈਗੀ। ਉਹ ਬੇਬੇ, ਮੈਂ ਵਿਆਹ ਲਈ ਹਾਂ ਤਾਂ ਕਰਤੀ ਸੀ, ਪਰ ਇੰਨੀ ਵੀ ਕੀ ਜਲਦੀ ਸੀ ਵੀ ਤੁਸੀਂ ਨੇ ਰਿਸ਼ਤਾ ਵੀ ਲੱਭ ਲਿਆ? ਦੇਖ ਪੁੱਤ, ਮੈਂ ਇੰਨੀ ਬਿਮਾਰ, ਵਿਆਹ ਤਾਂ ਤੇਰਾ ਇੱਕ ਦਿਨ ਕਰਨਾ ਹੀ ਹੈਗਾ, ਵਧੀਆ ਘਰੋਂ ਰਿਸ਼ਤਾ ਆਇਆਗਾ, ਹੁਣ ਤੂੰ ਦੇਖ ਲੈ। ਉਹ ਬੇਬੇ, ਪਹਿਲਾਂ ਵੀ ਰਿਸ਼ਤਾ ਤਾਂ ਵਧੀਆ ਘਰੋਂ ਆਇਆ ਸੀ, ਨਾਲੇ ਤੈਨੂੰ ਮੈਂ ਹਾਂ ਕਰ ਤਾਂ ਦਿੱਤੀ, ਐਡੀ ਕਿੱਡੀ ਕੁ ਕਾਹਲੀ ਹੈ ਤੈਨੂੰ? ਕੋਈ ਨਾ, ਕਰਵਾ ਲੂੰਗਾ ਵਿਆਹ ਮੈਂ। ਪੁੱਤ, ਕੁੜੀ ਮੈਨੂੰ ਪਸੰਦ ਆ, ਕੱਲ੍ਹ ਨੂੰ ਆਪਾਂ ਕੁੜੀ ਦੇਖਣ ਚੱਲਾਂਗੇ। ਮੈਂ ਵਗ ਗਿਆ ਹੁਣ, ਮੇਰੀ ਗੱਲ ਵੀ ਨਹੀਂ ਸੁਣੀ ਹੈਗੀ, ਲੈ ਮੈਂ ਕਰਦੀ ਹਾਂ ਗੁਰੀ ਨਾਲ ਗੱਲ। ਹੈਗਾ ਪੁੱਤ, ਮਾਸੀ ਜੱਸੀ ਤਾਂ ਮਾਰੇ ਵਗ ਗਿਆ, ਕੀ ਕਹਿੰਦਾ ਫਿਰ? ਬੋਲਿਆ ਨਹੀਂ ਕੁਛ? ਪੁੱਤ ਜੱਸੀ ਤਾਂ ਕੁਛ ਨਹੀਂ ਕਹਿੰਦਾ, ਤੂੰ ਕੁੜੀ ਵਾਲਿਆਂ ਨਾਲ ਗੱਲ ਕਰ। ਉਹ ਤਾਂ ਠੀਕ ਆ ਮਾਸੀ, ਮੈਂ ਕੁੜੀ ਵਾਲਿਆਂ ਨਾਲ ਤਾਂ ਗੱਲ ਕਰ ਲੂੰਗਾ, ਫਿਰ ਤੁਸੀਂ ਤਿਆਰ ਰਹੋ, ਉਹਨਾਂ ਨੂੰ ਤਾਂ ਆਪਣੇ ਨਾਲ ਵੱਧ ਕਾਹਲੀ ਹੈ। ਠੀਕ ਆ ਪੁੱਤ, ਕੋਈ ਨਾ। ਚੰਗਾ ਮਾਸੀ, ਮੈਂ ਚੱਲਦਾ ਫਿਰ। ਠੀਕ ਆ ਪੁੱਤ, ਠੀਕ ਹੈ। ਜੱਸੀ ਨੂੰ ਤਾਂ ਕੱਲ੍ਹ ਨੂੰ ਕਿਵੇਂ ਨਾ ਕਿਵੇਂ ਮਨਾਉਣਾ ਹੀ ਆ, ਚੱਲ ਸੋਚਦੀ ਹਾਂ ਕੀ ਬਣਦਾ ਕੱਲ੍ਹ ਨੂੰ। ਲੈ ਵੀਰੇ, ਜਾ ਵੀ ਆਏ ਤੁਸੀਂ ਵਿਆਹ? ਹਾਂ ਭੈਣੇ, ਮੈਂ ਤਾਂ ਜਾਇਆ ਵਿਆਹ। ਵਧੀਆ ਹੋ ਗਿਆ? ਹਾਂ ਵਿਆਹ ਤਾਂ ਵਧੀਆ ਹੋ ਗਿਆ, ਪਰ ਮੈਂ ਜ਼ਿਆਦਾ ਟਾਈਮ ਖੜਿਆ ਨਹੀਂ, ਜਲਦੀ ਜਲਦੀ 'ਚ ਆ ਗਿਆ। ਇੱਕ ਤਾਂ ਤੇਰਾ ਪੇਪਰ ਆ ਨਾ, ਮੈਂ ਕਿਹਾ ਕਿਤੇ ਲੇਟ ਨਾ ਹੋ ਜਾਈਏ। ਓਹੋ, ਪੇਪਰ ਤਾਂ ਵੀਰੇ ਮੇਰਾ 2 ਵਜੇ ਸਟਾਰਟ ਹੋਣਾ ਸੀਗਾ, ਤੁਸੀਂ ਮਾੜਾ ਮੋਟਾ ਕੋਈ ਕੰਮ ਤਾਂ ਕਰਾ ਆਉਂਦੇ ਉਹਨਾਂ ਦੇ ਵਿਆਹ 'ਚ? ਲੈ ਦੱਸ, ਤੁਹਾਡੇ ਦੋਸਤ ਹੋਣ ਦਾ ਫਾਇਦਾ ਕੀ ਹੋਇਆ, ਜਦੋਂ ਤੁਸੀਂ ਵਿਚਾਰਿਆਂ ਦੇ ਵਿਆਹ 'ਚ ਇੱਕ ਅੱਡੀ ਲਾਈ ਇੱਕ ਲਾਈ ਨਹੀਂ, ਛੇਤੀ ਭੱਜ ਵੀ ਆਏ। ਕੋਈ ਨਾ, ਹੈਰੀ ਵੀਰ ਨੂੰ ਨਾ ਵਿਆਹ ਤੋਂ ਬਾਅਦ ਘਰੇ ਆ ਜਾਂਦੋ ਆਪਣੇ, ਵੇਖੀ ਮੈਂ ਤੁਹਾਡੀਆਂ ਸ਼ਿਕਾਇਤਾਂ ਲਾਉਂਦੀ। ਚੱਲ ਕੋਈ ਗੱਲ ਨਹੀਂ ਭੈਣੇ, ਸ਼ਿਕਾਇਤਾਂ ਤਾਂ ਫੇਲ ਆਈ ਨਹੀਂ, ਪਹਿਲਾਂ ਮੇਰੇ ਲਈ ਵਧੀਆ ਜੀ ਚਾਹ ਬਣਾ ਕੇ ਲਿਆ। ਮੈਂ ਹੱਦ ਹੀ ਹੋਈ ਪਈ ਆ ਵੀਰੇ ਤੁਹਾਡੀ ਵੀ, ਵਿਆਹ 'ਚ ਤੁਸੀਂ ਆਏ ਹੋ ਤੇ ਉੱਥੇ ਤੁਸੀਂ ਚਾਹ ਵੀ ਨਹੀਂ ਪੀ ਕੇ ਆਏ, ਕਮਾਲ ਕਰਤੀ। ਉਹ ਭੈਣੇ ਦੱਸੀ ਤਾਂ ਜਾਂਦਾ, ਮੈਂ ਜਲਦੀ ਜਲਦੀ 'ਚ ਆ ਗਿਆ। ਚੱਲ ਕੋਈ ਨਹੀਂ ਵੀਰੇ, ਬੈਠੋ ਤੁਸੀਂ, ਮੈਂ ਬਣਾ ਕੇ ਲਿਆਉਂਦੀ ਹਾਂ। ਮਾਮਾ ਜੀ ਚਾਹ ਪੀਓਗੇ? ਹਾਂ ਪੁੱਤ ਲੈ, ਮਾਮਾ ਕਿਤੇ ਚਾਹ ਨੂੰ ਜਵਾਬ ਦਿੰਦਾ, ਨਾਲੇ ਕੜਕਵੀਂ ਦੀ ਚਾਹ ਬਣਾ ਕੇ ਲਈ ਪੁੱਤ। ਹਾਂ ਵੀ ਜੋਤ ਆ ਗਿਆ ਪੁੱਤ? ਹਾਂਜੀ ਹਾਂਜੀ, ਬਹਿ ਜਾਓ ਮਾਮਾ ਜੀ, ਤੁਸੀਂ ਵੀ। ਵਧੀਆ ਹੋ ਗਿਆ? ਹਾਂ ਹਾਂ ਜੀ, ਵਿਆਹ ਤਾਂ ਵਧੀਆ ਹੋ ਗਿਆ। ਅੱਛਾ ਅੱਛਾ, ਕੱਠ ਕੁੱਠ ਬਹੁਤ ਸੀਗਾ? ਕੱਠ ਤਾਂ ਬਹੁਤ ਸੀ, ਪਰ ਮੈਂ ਜਲਦੀ ਜਲਦੀ 'ਚ ਆ ਗਿਆ, ਮਨਪ੍ਰੀਤ ਦਾ ਪੇਪਰ ਨਹੀਂ ਨਾ। ਹਾਂ ਉਹਦੇ ਕਰਕੇ, ਚਲੋ ਕੰਮ ਕੁੰਮ ਨਿਬੇੜਦਾ ਸੀ ਉਹਨੇ ਸਾਰਾ। ਹਾਂ ਹਾਂ, ਕੰਮ ਕੰਮ ਤਾਂ ਨਿਬੇੜ। ਚਲੋ ਧਿਆਨ ਰੱਖਿਆ ਕਰੋ ਬਈ, ਤੇਰਾ ਦੋਸਤ ਹੈ ਤੇਰੇ ਨਾਲ ਖੜਦਾ ਵੜਦਾ। ਹਾਂ ਹਾਂ, ਹੋਰ ਮਾਮਾ ਜੀ, ਮਨਪ੍ਰੀਤ ਠੀਕ ਸੀ? ਮੇਰੇ ਮਨਪ੍ਰੀਤ ਠੀਕ ਆ ਪੁੱਤ, ਪੜ੍ਹੀ ਜਾ ਰਹੀ ਸੀ, ਬਸ ਮਿਹਨਤ ਕਰ ਰਹੀ ਹੈ। ਚਲੋ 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 ਜੀ। ਮਾਮਾ ਜੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਕੱਲ੍ਹ ਮੈਂ ਆਪਦੇ ਦੋਸਤ ਕੋਲ ਗਿਆ ਸੀ ਅਤੇ ਮੈਂ ਉਹਨੂੰ ਮਨਪ੍ਰੀਤ ਬਾਰੇ ਸਾਰਾ ਕੁਝ ਦੱਸਿਆ ਅਤੇ ਉਹ ਕਹਿੰਦਾ ਜਦੋਂ ਮੁੰਡੇ ਵਾਲੇ ਇੰਨਾ ਕੁਛ ਕਰ ਸਕਦੇ ਤਾਂ ਤੁਸੀਂ ਵੀ ਮਨਪ੍ਰੀਤ ਬਾਰੇ ਕੁਝ ਸੋਚੋ, ਅਤੇ ਬਾਕੀ ਹਾਲੇ ਮਨਪ੍ਰੀਤ ਦੀ ਕੋਈ ਉਮਰ ਵੀ ਨਹੀਂ ਹੋਈ।
ਆਪਾਂ ਉਹਦੇ ਨਾਲ ਗੱਲ ਕਰਦੇ ਹਾਂ ਵਿਆਹ ਬਾਰੇ। ਪੁੱਤ ਮੈਂ ਵੀ ਸੋਚ ਰਿਹਾ ਸੀਗਾ ਵੀ ਇੱਕ ਵਾਰ ਤਾਂ ਤੇਰੇ ਮਾਂ ਪਿਓ ਨੂੰ ਦੱਸਣਾ ਹੀ ਪੈਣਾ, ਹੁਣ ਐਡਾ ਵੱਡਾ ਫੈਸਲਾ ਆਪਾਂ ਇਕੱਲੇ ਕਿਵੇਂ ਕਰ ਸਕਦੇ ਹਾਂ। ਹਾਂ ਸਹੀ ਗੱਲ ਆ। ਕਿਹੜਾ ਫੈਸਲਾ ਮਾਮਾ ਜੀ? ਉਹ ਲਿਆ ਪੁੱਤ ਲਿਆ ਆਲੂ ਚਾਹ। ਆਹ ਹਾ ਹਾ ਲਿਆ ਬਾਈ, ਫਟਾਫਟ ਪੀਓ ਤੇ ਫਿਰ ਆਪਾਂ ਚੱਲਦੇ ਹਾਂ, ਘੰਟਾ ਕੀ ਰਹਿ ਗਿਆ ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਰਚਾਂ ਨੇ ਬਹੁਤ ਵਧੀਆ ਹੋਵੋਗੇ। ਸੋ ਸਾਡਾ ਜਿਹੜਾ ਪਾਠ ਚੱਲ ਰਿਹਾ ਸ਼ਗਨਾਂ ਦੇ ਪੈਸੇ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਇਹਨਾਂ ਨੂੰ, ਤਾਂ ਐਵੇਂ ਪਿਆਰ ਕਰਦੇ ਰਹੋ ਅਤੇ ਯੂਥ ਡਿਜ਼ਾਇਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੇ ਤੁਸੀਂ ਪਹਿਲੀ ਵਾਰੀ ਆਏ ਹੋ ਇਸ ਚੈਨਲ 'ਤੇ, ਅਤੇ ਨੋਟੀਫਿਕੇਸ਼ਨ ਔਨ ਕਰ ਲਿਆ ਕਰੋ ਤਾਂ ਜੋ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਜਿਨ੍ਹਾਂ ਨੇ ਸਾਡੇ ਪਾਠ 'ਤੇ ਪਿਛਲੇ ਪਹਿਲੇ 15 ਕਮੈਂਟ ਕੀਤੇ ਸੀ ਉਹਨਾਂ ਦੇ ਮੈਂ ਨਾਮ ਬੋਲਣ ਲੱਗੀ ਹਾਂ, 15 ਨਹੀਂ ਅੱਜ ਮੈਂ 20 ਨਾਮ ਬੋਲੂੰਗੀ। ਸੇਬੀ ਮਾਹੀ, ਅੰਮ੍ਰਿਤ ਕੌਰ, ਰਵਿੰਦਰ ਕੌਰ, ਖੁਸ਼ਬੂ, ਸੁਖਦੀਪ ਸਿੱਧੂ, ਰਜਵੰਤ ਕੌਰ ਅਤੇ ਰਜਨੀ ਕੌਰ, ਖੜਚੋ, ਜਸ ਖਹਿਰਾ, ਮਨਪ੍ਰੀਤ ਕੌਰ, ਕਿਰਨਪਾਲ ਕੌਰ, ਅਨਮੋਲ ਔਲਖ ਅਤੇ ਰਾਜ ਭੁੱਲਰ, ਰੋਹਿਤ ਨੈਂਸੀ, ਸੰਦੀਪ ਕੌਰ, ਪਲਵਿੰਦਰ, ਰਮਨ ਬਰਾੜ, ਦਲਜੀਤ ਕੌਰ, ਬਲਜੀਤ ਕੌਰ, ਬਿੱਕਰ ਸਿੰਘ, ਬਲਬੀਰ ਗਰੇਵਾਲ, ਸੁਰਿੰਦਰ ਸ਼ੇਰੋਂ, ਕੁਲਵਿੰਦਰ ਕੌਰ। ਥੈਂਕ ਯੂ ਸੋ ਮੱਚ ਤੁਸੀਂ ਜਿਹੜਾ ਸਾਨੂੰ ਇੰਨਾ ਪਿਆਰ ਕਰਦੇ ਹੋ ਅਤੇ ਕਮੈਂਟਾਂ ਦੇ ਵਿੱਚ ਸਾਡੀ ਹੌਸਲਾ ਅਫਜਾਈ ਕਰਦੇ ਹੋ, ਤਾਂ ਜੋ ਮਤਲਬ ਤੁਹਾਡੇ ਕਮੈਂਟ ਦੇਖ ਕੇ ਨਾ ਸਾਨੂੰ ਹੋਰ ਜ਼ਿਆਦਾ ਹੌਸਲਾ ਜਿਹਾ ਹੁੰਦਾ ਵੀ ਹਾਂ ਸਾਨੂੰ ਇੰਨੇ ਲੋਕ ਪਿਆਰ ਕਰਦੇ ਨੇ। ਥੈਂਕ ਯੂ ਸੋ ਮੱਚ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦੇ ਕਰੋ ਵੀਡੀਓ ਨੂੰ, ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਸੱਚ, ਹਾਂ ਸਾਡਾ ਇੱਕ ਫੇਸਬੁੱਕ ਪੇਜ ਵੀ ਅਸੀਂ ਆਪਦਾ ਨਵਾਂ ਤਿਆਰ ਕਰ ਲਿਆ, PB13 ਫਿਲਮਸ, ਉਹਨੂੰ ਜ਼ਰੂਰ ਫੋਲੋ ਕਰ ਲਿਓ ਜਾ ਕੇ। ਥੈਂਕ ਯੂ। ਥੈਂਕ ਯੂ।